Tandoori range. Enjoy the Indian taste. न्यूज़ ओनली देख रहे सारे ही स्रोतों नू प्यार भरी सत श्री अकाल। मैं सतविंदर रंधावा, पंजाब ओनली दे विच तुहाडा स्वागत है। सब तो पहला रुख करदे आं अज्ज दीआं सुरखियां वल। कैप्टन सरकार ते भड़के भाजपा आगू मनोरंजन कालिया, कहा केंद्र दे राशन दी नहीं होई सही वंड। पंजाब सरकार दा नवी भर्ती वाले नौजवानों लई वड्डा झटका, केंद्र दे पे स्केल ते होवेगी नवी भर्ती। पहला दे मुकाबले तनखा मिलेगी घट, पुराने मुलाजमां ते पे स्केल दा नहीं होवेगा कोई असर। कैप्टन सरकार दे भड़के सिमरजीत सिंह बैंस, मतेवाड़ा जंगल दी जगह इंडस्ट्री लगाउण ते पखी सियासत। गुरदासपुर च पुलिस कांस्टेबल तो बरामद हुई 3 लाख ML शराब, पुलिस कांस्टेबल नाल मौजूद एक होर नौजवान गिरफ्तार। हुण खबरां विस्तार नाल। कोरोना महामारी दौरान केंद्र सरकार वालों भेजे गए राशन की वंड नूं लैके लगातार पंजाब सरकार घिरदी जा रही है। इस नूं लैके हुण भाजपा की पंजाब इकाई के आगुआं ने कैप्टन सरकार विरुद्ध मोर्चा खोल दिता है और राशन की वंड नूं लैके गंभीर दोष लाए जा रहे हैं। कोरोना महामारी कारण लोगों के दुखों का पहाड़ टुट गया, वड्डी गिणती विच लोगों का रुजगार भी चलिया गया। इना ही नहीं, कुछ परिवारों के हालात तो अजिहे ने कि उन्होंने दो समय की रोटी लई भी सौ सौ पापड़ वेलने पैंदे ने। हालांकि इस औखी कड़ी विच सरकार भी मदद लई राशन भेज रही है, पर हुण ऐसे राशन नूं लैके पंजाब सरकार घिरदी दिखाई दे रही है। दरअसल केंद्र की भाजपा सरकार की पंजाब इकाई के आगुआ ते भाजपा की भाईवाल पार्टी श्रोमणी अकाली दल के आगुआ वालों कैप्टन सरकार ते राशन की सही वंड ना करन ते गंभीर दोष लाए जा रहे हैं। यही नहीं, भाजपा आगुआ का कहना है कि जो राशन केंद्र सरकार ने गरीबों लई भेजा सी उसका वड्डे पद्धर ते कपला होया। इस मौके बोलदिया भाजपा आगू मनोरंजन कालिया ने कहा कि जिहड़ा राशन केंद्र वालों आया वह पंजाब विच पूरा नहीं वंडिया गया, यानी कि जिन्हां कोल राशन कार्ड नहीं है या जिहड़े प्रवासी बंदे उन्हां लई 10 किलो आटा, 1 किलो चीनी, 1 किलो दाल ये एक बारी देना, लेकिन जिहड़ा अनाज लॉकडाउन पीरियड लई आया सी मार्च तो लग के मई तक, विडंबना है कि पंजाब दे विच पूरा नहीं वंडिया गया। हाले भी कांग्रेसियों के घर च स्टॉक है, इसका सबूत कि 14 तरीक नूं जलंधर दे विच एक पैलेस हैगा, उहदे विच सरकारी अनाज दो इलैक्ट्रॉनिक चैनल्स ने ब्रेक किया, जिदे विच कांग्रेसी विधायक जिंदर बेरी होनी उन्होंने बयान दिता, 3 बयान दिते भी एक च किया कि भी मैनू 1100 तो 1100 तो बैग जिहड़े हैगे आ उह ट्रक चांदे सी। दूजे जे गल कही कि 150 सरकारी अनाज मेरे कोल पिया, फिर अगले च मुकर गए कल प्रेस कॉन्फ्रेंस की शाम को जो स्टॉक अनाज सेगा वो असी काबू करके ते मीडिया दे विच ही दस्या। सो अज हर एक जिले दे विच ए चीज़ पई हुई है कि जिथे चाहिदा सेगा कि गरीब नूं पूरा अनाज दिता जांदा, नाले तुसी जिहड़ा अपना अनाज भी है जिहड़ा ने 14 लाख पैकेट सेगे वो भी जिहड़े कल उहदे विच भी पए सी क्योंकि वह भी फड़िया सी। सो उस तरह अमृतसर दे विच भी अनाज इसे तरह स्टॉप है, गरीबों को नहीं मिलिया। कालिया ने बोलदिया कहा कि कैप्टन सरकार नूं इस गल की कोई चिंता नहीं अते होर भी बहुत सारे कपले कोरोना की आड़ विच पंजाब अंदर होए ने, उन्हें चिंता नहीं है कि भी असी गरीब की चिंता करिए। इस लॉकडाउन च इलीगल डिस्टिलरीज जिहड़ियां हैगियां वो मिलियां, इसे च लॉकडाउन च बीज घोटाला होया, इसे च लॉकडाउन दे विच ओपरेट डिपार्टमेंट जिहड़ा इंश्योरेंस स्कैम होया, फिर इत्थे तुहाडे पीपीई किट स्कैम होया। सो कहिंदा भाव कि स्कैम दे विच ज़्यादा लगे हुए जिहड़ा केंद्र ने अनाज भेजिया, क्योंकि 13 तरीक नूं मेरी लाइव डिबेट सीगी प्रदेश के खुराक मंत्री भारत भूषण आशू नूं,
ਉਹਨਾਂ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਕਿ ਐਮ ਐਲ ਏ ਕੌਂਸਲਰ ਵੰਡਦੇ ਪਏ ਆ ਸਰਕਾਰੀ ਨਾਚ। ਕਹਿੰਦੇ ਜੀ ਕਿਸੇ ਨੂੰ ਕੋਈ ਇਖਤਿਆਰ ਨਹੀਂ ਹੈ, ਇਹ ਸਿਰਫ ਡਿਪਾਰਟਮੈਂਟ ਵੰਡੇਗਾ। ਤੁਸੀਂ ਤੁਹਾਡੀ ਵੀ ਇੱਥੇ ਵਸਤੂ ਸਥਿਤੀ ਕੀ ਹੈ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਸੋ ਉਹ ਗੱਲ ਜਿਹੜੀ ਹੈ ਕਿ ਸਾਬਤ ਹੋ ਗਈ, ਪਰ ਉਹਨਾਂ ਨੇ ਕਿਹਾ ਕਿ ਸਾਰਾ ਅਨਾਜ ਜਿਹੜਾ ਲੋਕਡਾਊਨ ਪੀਰੀਅਡ ਦਾ ਵੰਡਿਆ ਜਾ ਚੁੱਕਾ, ਅਤੇ ਜੇ ਵੰਡਿਆ ਜਾ ਚੁੱਕਾ ਤਾਂ ਇਹ ਕਾਹਲਾ ਹੈ। ਠੀਕ ਹੈ ਕਿ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਤਹਿਤ 6 ਮਹੀਨੇ ਨਵੰਬਰ ਤੱਕ ਐਕਸਟੈਂਡ ਕਰਨਾ, ਲੇਕਿਨ ਜਿਹੜਾ ਲੋਕਡਾਊਨ ਪੀਰੀਅਡ ਦਾ ਅਨਾਜ ਹੈਗਾ ਉਹ ਤਾਂ ਉਸੇ ਪੀਰੀਅਡ 'ਚ ਵੰਡਣਾ ਚਾਹੀਦਾ ਕਿ ਵੀ ਹੁਣ ਅਨਲੋਕਿੰਗ 2 ਸ਼ੁਰੂ ਹੋ ਗਿਆ। 1 ਸੀਗਾ ਜੂਨ ਅਤੇ ਜੁਲਾਈ 'ਚ, ਅਨਲੋਕਿੰਗ 2 ਪੀਰੀਅਡ ਸ਼ੁਰੂ ਹੋਇਆ। ਸੋ ਇਸ ਲਈ ਇਸ ਗੱਲ ਨੂੰ ਮੈਂ ਚਾਹੂੰਗਾ ਕਿ ਇੱਥੇ ਦੇ ਸਾਡੇ ਸਾਥੀ ਵੀ ਤੁਸੀਂ ਵੀ ਇਲੈਕਟ੍ਰੋਨਿਕ, ਕਿਉਂਕਿ ਇਲੈਕਟ੍ਰੋਨਿਕ ਚੈਨਲ ਸਟੋਰੀ ਬ੍ਰੇਕ ਕੀਤੀ ਹੈ, ਅਤੇ ਤੁਸੀਂ ਇੱਥੇ ਵੀ ਦੇਖੋ ਕਿ ਕਿੱਥੇ ਕਿੱਥੇ ਸਰਕਾਰੀ ਅਨਾਜ ਜਿਹੜਾ ਪਿਆ, ਕਿਉਂਕਿ ਇਹ ਪੰਜਾਬ 'ਚ ਰਾਜਪੁਰੇ 'ਚ ਕੀੜੇ ਲੱਗੇ ਹੋਏ ਅਨਾਜ ਜਿਹੜਾ ਹੈ ਨਾ ਜੀ ਉਹ ਛਾਇਆ ਹੋਇਆ, ਅਤੇ ਉੱਥੇ ਅਨਾਜ ਨੂੰ ਕੀੜੇ ਪਏ, ਸਰਕਾਰੀ ਅਨਾਜ ਉੱਥੇ ਪਿਆ ਵੰਡਿਆ ਹੀ ਨਹੀਂ ਹੈ। ਸੋ ਇਸ ਲਈ ਇਹ ਸਿਰਫ ਸਟੋਕ ਕਾਹਦੇ ਲਈ ਕਰ ਰਿਹਾ, ਸਟੋਕ ਆਪਣੇ ਲਈ ਕਰ ਰਿਹਾ ਜਾਂ ਵੇਚਣ ਲਈ ਕਰ ਰਿਹਾ? ਗਰੀਬਾਂ ਲਈ ਨਹੀਂ, ਗਰੀਬਾਂ ਦਾ ਅਨਾਜ ਜਿਹੜਾ ਵੰਡਣਾ ਚਾਹੀਦਾ ਉਹ ਸਟੋਕ ਕੀਤਾ। ਤੁਸੀਂ ਪੜਦਾ ਫਾੜ ਕਰੋ ਵੀ ਕਿੱਥੇ ਹੈਗਾ। ਉਹ ਤਾਂ ਅਸੀਂ ਕਰਤਾ ਜਲੰਧਰ ਤੱਕ, ਜਲੰਧਰ ਤੱਕ ਕਰਤਾ ਅਸੀਂ, ਇੱਥੇ ਵੀ ਕਰੋਗੇ ਰੱਬ ਨਾਲ ਜਲੰਧਰ ਤੱਕ ਕਰਤਾ। ਤਾਂ ਮੈਂ ਤੁਹਾਨੂੰ ਇਹ ਗੱਲ, ਦੇਖੋ ਗੱਲ ਇਹ ਹੈ ਕਿ ਜਿਹੜਾ ਮੀਡੀਆ ਹੈਗਾ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ, ਇਹ 4th ਪਿਲਰ ਆਫ ਦਾ ਡੈਮੋਕ੍ਰੇਸੀ ਹੈ, ਚੌਥਾ ਸਤੰਭ ਹੈ। ਉੱਥੇ ਵੀ ਇਲੈਕਟ੍ਰੋਨਿਕ ਮੀਡੀਆ ਨੇ ਕੀਤਾ, ਉਹਨਾਂ ਨੇ ਦੋ ਸੀਗੇ, ਉਹਨਾਂ ਨੇ ਸਟੋਰੀ ਬ੍ਰੇਕ ਕੀਤੀ, ਉਹ ਚੱਲੀ ਵੀ ਹੈ, ਸਾਰਿਆਂ ਨੇ ਦੇਖੀ ਵੀ। ਮੀਡੀਆ ਦੇ ਹੱਥ 'ਚ ਜਿਹੜੀ ਚੀਜ਼ ਆ ਗਈ ਉਹ ਆਪਾਂ ਤਾਂ ਉਸੇ ਵੇਲੇ ਬ੍ਰੇਕ ਕਰ ਦੇਣੀ ਹੈ, ਜਦੋਂ ਤਾਂ ਸਾਨੂੰ ਪਤਾ ਨਹੀਂ ਹੈ। ਸੋ ਇਸ ਲਈ ਇੱਥੇ ਵੀ ਮੇਰਾ ਕਹਿਣਾ ਕਿ ਇੱਥੇ ਵੀ ਜਿਹੜਾ ਹੈਗਾ ਵਿਧਾਇਕਾਂ ਨੇ ਮੰਤਰੀਆਂ ਨੇ ਵੰਡਿਆ, ਇੱਥੇ ਵੀ ਜਿਹੜਾ ਸਰਕਾਰੀ ਅਨਾਜ ਆ ਉਹਨੂੰ ਕਿਸੇ ਨੂੰ ਪਿਆਰ ਨਹੀਂ ਹੈ, ਸਿਰਫ ਫੂਡ ਐਂਡ ਸਪਲਾਈ ਡਿਪਾਰਟਮੈਂਟ ਬਣ ਸਕਦਾ। ਸੋ ਇਸ ਲਈ ਇਹਨਾਂ ਨੂੰ ਘੁਟਾਲਿਆਂ ਦੀ ਚਿੰਤਾ, ਗਰੀਬਾਂ ਦੀ ਚਿੰਤਾ ਨਹੀਂ, ਮੇਰਾ ਤਾਂ ਇਹ ਕਹਿਣਾ। ਕੈਪਟਨ ਸਰਕਾਰ ਹਰ ਦਿਨ ਕਿਸੇ ਨਾ ਕਿਸੇ ਮੁੱਦੇ ਤੇ ਘਿਰਦੀ ਹੀ ਜਾ ਰਹੀ ਹੈ। ਰਾਸ਼ਨ ਦੀ ਵੰਡ ਨੂੰ ਲੈ ਕੇ ਲਗਾਤਾਰ ਕੈਪਟਨ ਸਰਕਾਰ ਵਿਰੁੱਧ ਬਿਆਨਬਾਜ਼ੀਆਂ ਹੋ ਰਹੀਆਂ ਨੇ। ਇਸ ਦੀ ਅਸਲ ਸੱਚਾਈ ਕੀ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਅੰਦਰ ਸਰਕਾਰੀ ਨੌਕਰੀ ਪ੍ਰਾਪਤ ਕਰਨ ਵਾਲਿਆਂ ਨੂੰ ਅੱਜ ਸੂਬਾ ਸਰਕਾਰ ਵੱਲੋਂ ਵੱਡਾ ਝਟਕਾ ਦਿੱਤਾ ਗਿਆ। ਦਰਅਸਲ ਪੰਜਾਬ ਅੰਦਰ ਜੋ ਨਵੀਂ ਭਰਤੀ ਕੀਤੀ ਜਾਵੇਗੀ ਉਹ ਕੇਂਦਰ ਦੇ ਪੇ ਸਕੇਲ ਤੇ ਹੋਵੇਗੀ। ਇਹ ਫੈਸਲੇ ਤੋਂ ਬਾਅਦ ਮੌਜੂਦਾ ਕਰਮਚਾਰੀਆਂ ਨੂੰ ਜਿੰਨੀ ਤਨਖਾਹ ਹੁਣ ਦਿੱਤੀ ਜਾ ਰਹੀ ਹੈ ਉਸ ਦੇ ਮੁਕਾਬਲੇ ਨਵੀਂ ਭਰਤੀਆਂ ਵਾਲੇ ਮੁਲਾਜ਼ਮਾਂ ਨੂੰ ਘੱਟ ਤਨਖਾਹ ਦਿੱਤੀ ਜਾਵੇਗੀ। ਇਸ ਦੇ ਲਈ ਬਕਾਇਦਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਇਸ ਦਾ ਅਸਰ ਸਿਰਫ ਨਵੀਂ ਭਰਤੀ ਦੇ ਮੁਲਾਜ਼ਮਾਂ 'ਤੇ ਹੀ ਪਵੇਗਾ, ਪੁਰਾਣੇ ਮੁਲਾਜ਼ਮਾਂ 'ਤੇ ਇਸ ਦਾ ਕੋਈ ਅਸਰ ਨਹੀਂ ਹੋਵੇਗਾ। ਸੂਬਾ ਸਰਕਾਰ ਦਾ ਆਏ ਦਿਨ ਕਿਸੇ ਨਾ ਕਿਸੇ ਮੁੱਦੇ ਤੇ ਵਿਰੋਧ ਹੁੰਦਾ ਹੀ ਰਹਿੰਦਾ ਹੈ। ਇਸ ਦੇ ਚੱਲਦਿਆਂ ਹੁਣ ਸਿਮਰਜੀਤ ਸਿੰਘ ਬੈਂਸ ਨੇ ਵੀ ਕੈਪਟਨ ਸਰਕਾਰ ਵਿਰੁੱਧ ਮੋਰਚਾ ਖੋਲ ਦਿੱਤਾ ਹੈ। ਦਰਅਸਲ ਬੈਂਸ ਦਾ ਕਹਿਣਾ ਹੈ ਕਿ ਸਰਕਾਰ ਮਤੇਵਾੜਾ ਜੰਗਲ ਨਸ਼ਟ ਕਰਕੇ ਗਰੀਬਾਂ ਨੂੰ ਉਜਾੜਨਾ ਚਾਹੁੰਦੀ ਹੈ, ਜਿਹੜਾ ਕਿ ਹਰਗਿਜ਼ ਨਹੀਂ ਹੋਣ ਦਿੱਤਾ ਜਾਵੇਗਾ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਕਦੀ ਅਧਿਆਪਕ, ਕਦੀ ਬੇਰੁਜ਼ਗਾਰ, ਕਦੀ ਕਿਸਾਨ, ਕਦੀ ਫਾਰਮਾਸਿਸਟ ਅਤੇ ਕਦੀ ਹੋਰ ਆਏ ਦਿਨ ਪੰਜਾਬ ਸਰਕਾਰ ਵਿਰੁੱਧ ਸੜਕਾਂ ਤੇ ਉਤਰ ਕੇ ਮੋਰਚਾ ਖੋਲ ਦਿੰਦਾ ਹੈ। ਅਜਿਹੇ ਵਿੱਚ ਜੇਕਰ ਗੱਲ ਵਿਰੋਧੀ ਪਾਰਟੀਆਂ ਦੀ ਕਰੀਏ ਤਾਂ ਸ਼ਾਇਦ ਹੀ ਅਜਿਹਾ ਦਿਨ ਹੋਵੇ ਜਿਸ ਦਿਨ ਕੈਪਟਨ ਸਰਕਾਰ ਵਿਰੁੱਧ ਕੋਈ ਬਿਆਨੀ ਜਾਂ ਪ੍ਰਦਰਸ਼ਨ ਨਾ ਹੋਇਆ ਹੋਵੇ। ਕਦੇ ਆਮ ਆਦਮੀ ਪਾਰਟੀ ਤਾਂ ਕਦੇ ਅਕਾਲੀ ਦਲ ਕੈਪਟਨ ਸਰਕਾਰ ਨੂੰ ਘੇਰਦੀ ਰਹਿੰਦੀ ਹੈ। ਇੰਨਾ ਹੀ ਨਹੀਂ, ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਵੀ ਸੂਬਾ ਸਰਕਾਰ ਨਾਲ ਘੱਟ ਨਹੀਂ ਗੁਜ਼ਾਰਦੇ, ਹਰ ਦਿਨ ਤਿੱਖੀ ਬਿਆਨਬਾਜ਼ੀ ਕਰਦੇ ਰਹਿੰਦੇ ਹਨ। ਅੱਜ ਇੱਕ ਵਾਰ ਫਿਰ ਬੈਂਸ ਨੇ ਕੈਪਟਨ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਦਰਅਸਲ ਸਿਮਰਜੀਤ ਸਿੰਘ ਬੈਂਸ ਵਿਧਾਨ ਸਭਾ ਹਲਕਾ ਸਾਹਨੇਵਾਲਾ ਦੇ ਅਧੀਨ ਆਉਂਦੇ ਸੇਖੂਵਾਲ ਵਿੱਚ ਪਹੁੰਚੇ ਸਨ। ਇੱਥੇ ਦੇ ਮਤੇਵਾੜਾ ਜੰਗਲ ਨੂੰ ਨਸ਼ਟ ਕਰਕੇ ਇੰਡਸਟਰੀ ਲਗਾਈ ਜਾ ਰਹੀ ਹੈ ਜਿਸ ਦਾ ਸਮਾਜ ਸੇਵੀ ਸੰਸਥਾਵਾਂ ਅਤੇ ਲੋਕ ਵਿਰੋਧ ਕਰ ਰਹੇ ਨੇ। ਇੱਥੇ ਬੈਂਸ ਨੇ ਬੋਲਦਿਆਂ ਕਿਹਾ ਕਿ ਅੱਜ ਅਕਾਲੀ ਦਲ ਅਤੇ ਕਾਂਗਰਸ ਨੇ ਦਲਿਤ ਅਤੇ ਕਿਸਾਨਾਂ ਨੂੰ ਅੰਦਰ ਤੱਕ ਤੋੜ ਦਿੱਤਾ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਇੱਥੇ ਜ਼ਮੀਨ ਦੀ ਬੋਲੀ ਕਰਨ ਆਵੇਗਾ ਤਾਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਵੇਗਾ। ਪੰਚਾਇਤ ਮੋਤਵਰ ਸੱਜਣ ਨੇ ਇਸ ਪਿੰਡ ਦੇ ਖੜਿਆ, ਮੈਂ ਇੱਕ ਅਖਬਾਰ ਦੇ ਵਿੱਚ ਖਬਰ ਪੜ੍ਹਨ ਤੋਂ ਬਾਅਦ ਖੁਦ ਇੰਟਰਵੇਨ ਕੀਤਾ। ਮੈਂ ਆਪਣੇ ਸਾਥੀਆਂ ਨੂੰ, ਸੀਬੀਆਈ ਸਾਹਿਬ ਹੋਰਾਂ ਨੂੰ, ਮੁੰਡੀਆਂ ਜੀ ਨੂੰ ਬੇਨਤੀ ਕੀਤੀ ਵੀ ਜਾਓ ਯਾਰ ਪਤਾ ਕਰੋ ਅਸਲੀਅਤ ਕੀ ਆ, ਕਿਉਂਕਿ ਜਿਹੜਾ ਮਤੇਵਾੜੇ ਦੇ ਜੰਗਲਾਂ ਨੂੰ ਉਜਾੜਨ ਦਾ ਸ਼ਗੂਫਾ ਸੀ ਜਦੋਂ ਉਹਦਾ ਵਾਤਾਵਰਨ ਪ੍ਰੇਮੀਆਂ ਨੇ ਵੀ ਵਿਰੋਧ ਕੀਤਾ। ਮੈਂ ਇਸ ਗੱਲ ਦਾ ਰਿਣੀ ਹਾਂ ਵੀ ਇਹ ਗਲਤ ਹੋਣ ਲੱਗਿਆ। ਬਹੁਤ ਵੱਡੀ ਗਿਣਤੀ 'ਚ ਦਰੱਖਤਾਂ ਦਾ ਉਜਾੜਾ ਕਰਕੇ ਤੁਸੀਂ ਸਨਅਤੀਕਰਨ ਦੀਆਂ ਗੱਲਾਂ ਕਰੋ ਜਿਹੜੀਆਂ ਆਲਰੇਡੀ ਪੰਜਾਬ ਦੇ ਵਿੱਚ 22,000 ਤੋਂ ਵੱਧ ਸਨਅਤਾਂ RTI ਦੀ ਇਨਫੋਰਮੇਸ਼ਨ ਮੇਰੇ ਕੋਲ ਪਈ ਆ ਉਹ ਬੰਦ ਪਈਆਂ ਨੇ ਇੰਡਸਟਰੀਆਂ।
ਤੁਸੀਂ ਗੋਇੰਦਵਾਲ ਸਾਹਿਬ ਚਲੇ ਜਾਓ, ਤੁਸੀਂ ਮੰਡੀ ਗੋਬਿੰਦਗੜ੍ਹ ਚਲੇ ਜਾਓ, ਰਾਏਕੋਟ ਚਲੇ ਜਾਓ, ਮੈਂ ਤੁਹਾਨੂੰ ਲਿਸਟ ਦੇ ਸਕਦਾ ਜਿੱਥੇ ਉੱਲੂ ਬੋਲਦੇ ਆ। ਉਹ ਫੈਕਟਰੀਆਂ ਦੇ ਨਾਮ 'ਤੇ ਜਗ੍ਹਾ ਅਕੁਆਇਰ ਕੀਤੀ ਸੀ ਐਂਡ ਫੈਕਟਰੀਆਂ ਦੇ ਮਾਲਕ ਮੈਂ ਨਹੀਂ, ਇਹ ਕਹਿੰਦਾ ਮੈਂ ਖੁਦ ਇੰਡਸਟਰੀਲਿਸਟ ਹਾਂ। ਉਹਨਾਂ ਨੇ ਸਬਸਿਡੀਆਂ ਚੱਟੀਆਂ, ਸਬਸਿਡੀਆਂ ਚੱਟਣ ਤੋਂ ਬਾਅਦ ਭੱਜ ਗਏ। ਹੁਣ ਪੂਰੀ ਦੁਨੀਆ ਦੇ ਅੰਦਰ ਖੇਤੀਬਾੜੀ ਸੂਬਾ ਪੰਜਾਬ ਦੁਨੀਆ ਦੇ ਅੰਦਰ ਨੰਬਰ 1 ਬਾਸਮਤੀ ਪੈਦਾ ਕਰਨ ਵਾਲਾ ਉਪਜਾਊ ਭੂਮੀ ਅਤੇ ਵਾਤਾਵਰਨ ਉਹ ਪੰਜਾਬ ਦੇ ਕੋਲ ਆ। ਤੁਸੀਂ ਆਪਣਾ ਧੁਰਾ ਤੋੜ ਲਓ ਗੱਡੀ ਦਾ, ਉਹ ਗੱਡੀ ਕਦੇ ਤੁਰ ਹੀ ਨਹੀਂ ਸਕਦੀ। ਇਹ ਧੁਰਾ ਤੋੜ ਦਿੱਤਾ ਅਕਾਲੀ ਅਤੇ ਕਾਂਗਰਸ ਨੇ, ਪੰਜਾਬ ਦਾ ਦਲਿਤ ਅਤੇ ਕਿਸਾਨ ਇਹ ਤੋੜ ਦਿੱਤੇ ਇਹਨਾਂ ਨੇ। ਜਦੋਂ ਧੁਰਾ ਟੁੱਟ ਜਾਂਦਾ ਮਤ ਸੋਚੋ ਕਿ ਗੱਡੀ ਚੱਲੇਗੀ। ਮੈਂ ਫਿਰ ਕਹਿੰਦਾ ਕਿ ਮੈਂ ਖੁਦ ਇੰਡਸਟਰੀਅਲਿਸਟ ਹੋਣ ਦੇ ਨਾਤੇ ਇੰਡਸਟਰੀ ਦਾ ਵਿਰੋਧ ਨਹੀਂ ਕਰਦਾ, ਪਰ ਸਾਡਾ ਸੂਬਾ ਖੇਤੀ ਪ੍ਰਧਾਨ ਆ। ਜੇ ਤੁਸੀਂ ਧੁਰਾ ਹੀ ਤੋੜ ਲਿਆ, ਧੁਰਾ ਸਾਡਾ ਐਗਰੀਕਲਚਰ ਆ, ਗੱਡੀ ਕਿੱਦਾਂ ਚਲਾ ਲਓਗੇ ਤੁਸੀਂ? ਜੇ ਦਲਿਤ ਅਤੇ ਕਿਸਾਨ ਦੀ ਜੇਬ ਦੇ ਵਿੱਚ ਕੈਸ਼ ਆ, ਸਾਈਕਲ, ਸਕੂਟਰ, ਮੋਟਰਸਾਈਕਲ, ਸੋਨਾ ਅਤੇ ਬਜਾਜੀ ਤਾਂ ਹੀ ਵਿਕਣੇ ਆ। ਜਿਨ੍ਹਾਂ ਦੇ ਕੋਲ ਪੈਸੇ ਹੈ ਨਹੀਂ ਤਾਂ ਮਤ ਸੋਚੋ ਵਪਾਰ ਚੱਲੂਗਾ, ਫੈਕਟਰੀਆਂ ਚੱਲਣਗੀਆਂ। ਖਲਾਸ ਆ। ਅੱਜ ਅਸੀਂ ਇਸ ਕਰਕੇ ਇੱਥੇ ਆਏ ਹਾਂ, ਉਹ ਜਿਹੜੀ ਖਬਰ ਲੱਗੀ ਵੀ ਇਹ ਜਗ੍ਹਾ ਜਿਹੜੀ ਆ ਜੀ ਇਹ ਇੰਡਸਟਰੀ ਡਿਪਾਰਟਮੈਂਟ ਨੇ ਅਕੁਆਇਰ ਕਰਨੀ ਆ। ਮੇਰੀ ਤੁਹਾਡੇ ਚੈਨਲਾਂ ਦੇ ਜ਼ਰੀਏ ਐਡਮਿਨਿਸਟ੍ਰੇਸ਼ਨ ਅਤੇ ਸਰਕਾਰ ਨੂੰ ਇਹ ਚੇਤਾਵਨੀ ਆ, ਬੰਦੇ ਬਣ ਜਾਓ, ਕੋਈ ਬੋਲੀ ਕਰਨ ਨਾ ਆਇਓ ਇੱਥੇ। ਜਿੱਦਾਂ ਪਿਛਲੇ ਪਿੰਡਾਂ ਦੇ ਵਿੱਚ ਤੁਹਾਡੀ ਦੌੜ ਲਵਾਈ ਲੋਕਾਂ ਨੇ, ਇੱਥੇ ਵੀ ਦੌੜ ਹੀ ਲੱਗਣੀ ਆ। ਇਹ ਅਧਿਕਾਰ, ਕਿਉਂਕਿ ਨਰੋਲ ਦਲਿਤ ਰੰਗਰੇਟੇ ਗੁਰੂ ਕੇ ਬੇਟੇ, ਇਹ ਦਲਿਤ ਨਰੋਲ ਪਿੰਡ ਹੈਗਾ, ਵਾਦੀ ਦਲਿਤ ਆ, 33% ਰਾਖਵਾਂਕਰਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜਾ ਸੰਵਿਧਾਨ ਹਕੂਕ ਆ ਦਲਿਤ ਭਾਈਚਾਰੇ ਦੇ। ਸੋ ਅਸੀਂ ਚੇਤਾਵਨੀ ਦਿੰਦੇ ਹਾਂ ਐਡਮਿਨਿਸਟ੍ਰੇਸ਼ਨ ਐਂਡ ਗੌਰਮੈਂਟ ਨੂੰ ਵੀ ਕਿਰਪਾ ਕਰਕੇ ਇਹ ਕਦਮ ਨਾ ਚੁੱਕਿਓ। ਇਹ ਤੁਹਾਡਾ ਚੱਕਿਆ ਹੋਇਆ ਕਦਮ ਨਿਸਫਲ ਆ, ਇਹ ਬੇਕਾਰ ਆ, ਤੁਹਾਡੀ ਕਿਰਕਰੀ ਹੋਊਗੀ, ਕਿਉਂਕਿ ਪੰਚਾਇਤ ਸਹਿਮਤ ਆ। ਮੈਂ ਪੰਚਾਇਤ ਨੂੰ ਕਾਨੂੰਨੀ ਪੱਖ ਸਮਝਾ ਤਾ, ਇਹਨਾਂ ਨੂੰ ਲਿਖਤ ਰੂਪ ਦੇ ਵਿੱਚ ਪੰਜਾਬੀ 'ਚ ਲਿਟਰੇਚਰ ਉਹ ਵੀ ਭੇਜੂੰਗਾ। ਸੁਪਰੀਮ ਕੋਰਟ ਦਾ ਉਹ ਹੁਕਮ ਜਸਟਿਸ ਸੁਧਾ ਮਿਸ਼ਰਾ ਅਤੇ ਜਸਟਿਸ ਮਾਰਕੰਡੇ ਕਾਟਜੂ ਦਾ ਲਿਖਿਆ ਹੋਇਆ ਫੈਸਲਾ ਸੁਣਾਇਆ ਹੋਇਆ, ਮੈਂ ਉਹ ਵੀ ਭੇਜੂੰਗਾ ਪੰਚਾਇਤੀ ਜ਼ਮੀਨਾਂ ਉੱਤੇ, ਤਾਂ ਜੋ ਇਕੱਲਾ ਇਹ ਪਿੰਡ ਨਹੀਂ ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਵਿੱਚ ਉਹ ਸਰਕੂਲੇਟ ਹੋਵੇ ਕਿ ਪੰਚਾਇਤ ਦਾ ਅਧਿਕਾਰ ਕੀ ਹੈ, ਗ੍ਰਾਮ ਸਭਾ ਦਾ ਅਧਿਕਾਰ ਕੀ ਹੈ, ਪੰਚਾਇਤੀ ਜ਼ਮੀਨ ਕਿਸੇ ਸਰਕਾਰ, ਚਾਹੇ ਉਹ ਬਾਦਲ ਹੋਵੇ ਚਾਹੇ ਉਹ ਹੋਵੇ ਕੈਪਟਨ ਮਾਮਾ, ਨਹੀਂ ਲੱਗਦਾ ਉਸ ਜ਼ਮੀਨ ਦਾ, ਨਹੀਂ ਵੇਚ ਸਕਦੇ। ਸੋ ਅਸੀਂ ਇਹ ਜਾਣਕਾਰੀ ਇਹਨਾਂ ਨੂੰ ਲਿਖਤ ਰੂਪ ਦੇ ਵਿੱਚ, ਜਿਹੜਾ ਲਿਟਰੇਚਰ ਸਾਡੇ ਕੋਲ ਪ੍ਰਿੰਟ ਆ, ਲੋਕ ਇਨਸਾਫ ਪਾਰਟੀ ਨੇ ਸਾਡੀ ਪੰਚਾਇਤ ਸਾਡੀ ਜ਼ਮੀਨ ਸਿਰਾ ਸਿਰੀ 1200 ਏਕੜ ਪਟਿਆਲਾ ਦੇ ਵਿੱਚ, ਅਸੀਂ ਉੱਥੇ ਤੱਕ ਰੋਸ ਮਾਰਚ ਕਰਦੇ ਗਏ, ਉੱਥੋਂ ਦੇ ਜ਼ਿਮੀਂਦਾਰਾਂ ਨੂੰ ਸਮਝਾ ਕੇ ਵੀ ਆਹ ਤੁਹਾਡੇ ਹਕੂਕ ਅਧਿਕਾਰ ਆ, ਅਤੇ ਅੱਜ ਉਹ ਸਾਰਾ ਇਹਦੇ ਸਾਰੇ 12 ਪਿੰਡ ਇਕੱਠੇ ਹੋਏ ਹੋਏ ਆ। ਸੋ ਇਸੇ ਤਰੀਕੇ ਅਸੀਂ ਇਸ ਪਿੰਡ ਦੇ ਵਿੱਚ ਸਤਿਕਾਰਯੋਗ ਸਾਰੀ ਪੰਚਾਇਤ ਨੂੰ, ਮੋਤਵਰ ਸੱਜਣਾਂ ਨੂੰ, ਵਸਨੀਕਾਂ ਨੂੰ ਇਹ ਵਿਸ਼ਵਾਸ ਦਵਾਉਣ ਲਈ ਆਇਆ ਵੀ ਇਹ ਨਾ ਸਮਝੋ ਵੀ ਮੈਂ ਅੱਜ ਆ ਕੇ ਚਲਿਆ ਗਿਆ ਤਾਂ ਜਿੱਦਣ ਬੋਲੀ ਹੋਊਗੀ ਅਤੇ ਦੁੰਬ ਦਵਾ ਕੇ ਭੱਜੂਗਾ, ਨਹੀਂ, ਤੁਸੀਂ ਰਹੋਗੇ ਪਿੱਛੇ ਅਤੇ ਮੈਂ ਲੱਗੂੰਗਾ ਤੁਹਾਡੇ ਮੋਹਰੇ। ਜਿਹੜੀ ਪਹਿਲੀ ਕੋਈ ਡਾਂਗ ਵੱਜਣੀ ਹੋਈ ਪ੍ਰਸ਼ਾਸਨ ਦੀ, ਉਹ ਮੈਂ ਸਿਰ 'ਤੇ ਖਾਊਂਗਾ, ਤੁਸੀਂ ਪਿੱਛੇ ਹੋ ਕੇ ਰਹੋ, ਪਰ ਅਸੀਂ ਜ਼ਮੀਨ ਦਾ ਇੱਕ ਸੂਤ ਵੀ ਕਿਸੇ ਸਰਕਾਰ ਜਾਂ ਕਿਸੇ ਸਨਅਤਕਾਰ ਨੂੰ ਨਹੀਂ ਦੇਵਾਂਗੇ। ਸਰ ਤੁਸੀਂ ਇਸ ਮੌਕੇ ਉਹਨਾਂ ਨੇ ਨਵੇਂ ਆਰਡੀਨੈਂਸਾਂ ਦਾ ਵੀ ਵਿਰੋਧ ਕੀਤਾ। ਬੈਂਸ ਨੇ ਕਿਹਾ ਕਿ ਉਹ ਆਪਣੀ ਲੜਾਈ ਨੂੰ ਜ਼ਰੂਰ ਕਿਸੇ ਅੰਜਾਮ ਤੱਕ ਲੈ ਕੇ ਜਾਣਗੇ। ਇੱਕ ਦਲਿਤ ਉਹ ਆ ਜਿਹਨੂੰ 3 ਟਾਈਮ ਦੀ ਰੋਟੀ ਦਾ ਜੁਗਾੜ ਕਰਨ ਵਾਸਤੇ ਆਪਣੀ ਚਰਬੀ ਦਾ ਦੀਵਾ ਜਗਾਉਣਾ ਪੈਂਦਾ। ਜਿਹੜਾ ਕ੍ਰਿਮੀਨਲ ਦਲਿਤ ਬਣ ਗਿਆ ਨਾ, ਉਹ ਕਹਿੰਦਾ ਹੁਣ ਮੈਨੂੰ ਇਹਨਾਂ ਕੋਲ ਤਾਂ ਵੋ ਆਉਂਦੀ ਆ, ਇਹਨਾਂ ਤਾਂ ਮੈਨੂੰ ਬਾਸ ਹੁੰਦੀ ਆ, ਇਹ ਫਰਕ ਪੈ ਗਿਆ, ਫਰਕ ਪੈ ਗਿਆ। ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ, ਲੋਕਾਂ ਦਾ ਸਾਥ ਸਪੋਰਟ ਹੈ। ਜੇ ਖੇਤੀ ਸੁਧਾਰ ਆਰਡੀਨੈਂਸ ਮੋਦੀ ਸਾਹਿਬ ਡਿਕਟੇਟਰ ਬਣ ਕੇ ਪੰਜਾਬ ਦੇ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਦਲਿਤ ਅਤੇ ਕਿਸਾਨ ਨੂੰ ਆਰਡੀਨੈਂਸ ਲਿਆ ਸਕਦੇ ਆ। ਸਭ ਤੋਂ ਪਹਿਲਾਂ ਵਿਰੋਧ ਪੰਜਾਬ ਦੇ ਵਿੱਚ 300 ਕਿਲੋਮੀਟਰ ਸਾਈਕਲ, 44-45 ਡਿਗਰੀ ਸੈਲਸੀਅਸ ਟੈਂਪਰੇਚਰ, ਤਪਦੀ ਗਰਮੀ ਦੇ ਵਿੱਚ ਜਲ੍ਹਿਆਂਵਾਲਾ ਬਾਗ ਤੋਂ ਮੁੱਖ ਮੰਤਰੀ ਦੇ ਘਰ ਤੱਕ ਬਿਗਲ ਵਜਾਇਆ, ਲੋਕ ਖੜੇ ਹੋਏ ਆ ਉੱਠ ਕੇ। ਅਸੀਂ ਲੋਕਾਂ ਨੂੰ ਨਾਲ ਲੈ ਕੇ ਪੰਚਾਇਤੀ ਜ਼ਮੀਨਾਂ ਕਿਸੇ ਵੀ ਕੀਮਤ ਦੇ ਉੱਤੇ ਸਰਕਾਰ ਨੂੰ ਨਹੀਂ ਹੜੱਪਣ ਦੇਵਾਂਗੇ। ਮੱਤੇਵਾੜਾ ਜੰਗਲ ਦੇ ਮਸਲੇ ਤੇ ਜਿੱਥੇ ਪਹਿਲਾਂ ਸਮਾਜ ਸੇਵੀ ਸੰਸਥਾਵਾਂ ਕੈਪਟਨ ਸਰਕਾਰ ਦਾ ਵਿਰੋਧ ਕਰ ਰਹੀਆਂ ਸਨ, ਤਾਂ ਉੱਥੇ ਹੀ ਹੁਣ ਲੋਕ ਇਨਸਾਫ ਪਾਰਟੀ ਵੀ ਲੋਕਾਂ ਦੇ ਹੱਕ 'ਚ ਅੱਗੇ ਆ ਰਹੀ ਹੈ। ਅਜਿਹੇ ਵਿੱਚ ਸਿਆਸਤ ਦਾ ਮਿਜਾਜ ਕੀ ਰਹਿੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ।
केंद्र की सत्ताधारी मोदी सरकार विरुद्ध प्रदर्शन लगातार वधदे जा रहे हैं। इस दे चलदे भारतीय किसान यूनियन कादियां वल्लों वड्डे पद्धर ते केंद्र सरकार विरुद्ध प्रदर्शन किए जा रहे हैं। यूनियन ने मोदी सरकार खिलाफ जम के नारेबाजी की, बल्कि गंभीर दोष भी लाए ने। की है पूरा मामला, आओ जानते हैं। कहनू ता मैं अन्नदाता हाँ, जग दा हाड़ी सौनी लगा के दिन रात एक हाँ करता। वाकई ही किसान दे हालात बयान कर दिया यह सत्र अज दे समय नू बयान कर रही ने। अज किसान भावे दिन रात एक करके खेतां च मेहनत करदा, पर फिर भी कुछ सरकारां दीयां नीतियां कारण उस नू सड़कां ते उतरन लई मजबूर होना पैंदा। ताज़ा मामला फिरोजपुर दा है, जिथे भारतीय किसान यूनियन कादियां वल्लों पेट्रोल अते डीजल दीयां वध रहीयां कीमतां नू लैके सरकार विरुद्ध प्रदर्शन किया गया। इस मौके बोलदियां किसान आगू ने दस्या कि अज केंद्र सरकार वल्लों पेट्रोल अते डीजल दीयां कीमतां लगातार वधाईयां जा रहीयां ने अते किसान मर रहा है। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹੇ ਹੈੱਡਕੁਆਟਰ 'ਤੇ ਆਪਣਾ ਰੋਸ ਪ੍ਰਦਰਸ਼ਨ ਪ੍ਰੋਗਰਾਮ ਰੱਖਿਆ ਹੋਇਆ ਸੀ ਸਾਡਾ, ਜੋ ਆ ਮਹਾਂਮਾਰੀ ਨੂੰ ਲੈ ਕੇ ਅਸੀਂ ਪੰਜ ਬੰਦਿਆਂ ਤੋਂ ਵੱਧ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਮੇਨ ਅਹੁਦੇਦਾਰ ਜਿਹੜੇ ਆਏ ਹਾਂ ਅੱਜ, ਅਤੇ ਮੈਸੇਜ ਦੇਣਾ ਚਾਹੁੰਦੇ ਹਾਂ ਦੁਕਾਨਦਾਰਾਂ ਨੂੰ ਵੀ ਜੇ ਜ਼ਿਮੀਂਦਾਰ ਮਰ ਗਿਆ, ਜੇ ਝੋਟਾ ਮਰ ਗਿਆ, ਅਤੇ ਜੂਆਂ ਚਿੱਕੜ ਸਭ ਕੁਛ ਖਤਮ ਹੋ ਜਾਣਾ, ਅਤੇ ਅੱਜ ਅਸੀਂ ਮੰਗ ਕਰਾ ਰਹੇ ਹਾਂ। ਹਰ ਰੋਜ਼ ਪੈਟਰੋਲ ਡੀਜ਼ਲ ਵੱਧ ਰਿਹਾ ਹੈ, ਜੇ ਤੂੰ ਕੋਈ ਇੱਥੇ ਐਕਸ਼ਨ ਨਹੀਂ ਲਿਆ ਜਾ ਰਿਹਾ। ਜੇ ਕਿਸਾਨ ਦੇ ਰੇਟ ਆ, ਮੱਕੀ ਦਾ ਰੇਟ ਵੱਧਾ ਹੋਇਆ 2000 ਰੁਪਈਆ, ਤਾਂ ਵਿਕ ਰਹੀ ਹੈ 700 ਨੂੰ, ਇਹ ਕਿੱਥੇ ਲਿਖਿਆ? ਇਹ ਜੋ ਸਾਡੇ 'ਤੇ ਕੀਮਤ ਆ ਉਹ ਲਾਗੂ ਕੀਤੀ ਜਾਵੇ, ਸਾਡੀ ਮੱਕੀ ਖਰੀਦੀ ਜਾਵੇ, ਸਾਡਾ MSP ਨਾ ਤੋੜਿਆ ਜਾਵੇ, ਸਹੀ ਖਰੀਦ ਢੰਗ ਨਾਲ ਖਰੀਦ ਕੀਤੀ ਜਾਵੇ ਸਾਡੀ। ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਿੰਦਰ ਸਿੰਘ ਖਹਿਰਾ ਨੇ ਦੱਸਿਆ ਕਿ ਮੋਦੀ ਸਰਕਾਰ ਵੱਲੋਂ ਜੋ ਆਰਡੀਨੈਂਸ ਲਿਆਂਦੇ ਗਏ ਹਨ, ਉਹਨਾਂ ਨੂੰ ਉਹ ਕਿਸਾਨਾਂ ਵੱਲੋਂ ਰੱਦ ਕਰਦੇ ਹਨ। ਉਹਨਾਂ ਕਿਹਾ ਕਿ ਸਰਕਾਰ MSP ਖਤਮ ਕਰਨ ਜਾ ਰਹੀ ਹੈ, ਜਿਸ ਵਿਰੁੱਧ ਉਹ ਪ੍ਰਦਰਸ਼ਨ ਕਰ ਰਹੇ ਹਨ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਮੈਂ ਜ਼ਿਲ੍ਹਾ ਪ੍ਰਧਾਨ ਗੁਰਿੰਦਰ ਸਿੰਘ ਖਹਿਰਾ, ਅੱਜ ਅਸੀਂ ਪੰਜਾਬ ਦੇ ਵਿੱਚ ਵੀ ਅਤੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਇੱਕ ਰੋਸ ਰੈਲੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮੋਦੀ ਸਰਕਾਰ ਵੱਲੋਂ ਜਿਹੜਾ ਖੇਤੀ ਸੋਧ ਦੇ ਨਾਂ 'ਤੇ ਇੱਕ ਆਰਡੀਨੈਂਸ ਜਾਰੀ ਕੀਤਾ, ਅਸੀਂ ਕਿਸਾਨ ਯੂਨੀਅਨ ਵੱਲੋਂ, ਕਿਸਾਨਾਂ ਵੱਲੋਂ ਇਹਨੂੰ ਰੱਦ ਕਰਦੇ ਹਾਂ, ਕਿਉਂਕਿ ਜੇ ਇਹ ਜਾਰੀ ਹੋ ਗਿਆ, ਸਰਕਾਰ 25 ਫਸਲਾਂ ਦਾ ਭਾਅ ਸਾਨੂੰ MSP ਰਾਹੀਂ ਦਿੰਦੀ ਏ, ਜਿਹਦੇ ਵਿੱਚੋਂ ਸਿਰਫ 2 ਫਸਲਾਂ ਸਾਡੀਆਂ, ਇੱਕ ਕਣਕ ਅਤੇ ਝੋਨਾ, ਜਿਹੜਾ MSP 'ਤੇ ਵੇਖਦਾ, ਬਾਕੀ ਕੋਈ ਫਸਲ MSP 'ਤੇ ਵੇਚਦੀ ਨਹੀਂ, ਚਾਹੇ ਸਰਕਾਰ ਦੇ ਰਹੀ ਏ। ਹੁਣ ਸਰਕਾਰ MSP ਬੰਦ ਕਰਨ ਜਾ ਰਹੀ ਏ, ਜਿਹਦੇ ਨਾਲ MSP ਤਾਂ ਰਹੇਗਾ ਪਰ ਸਾਡੀ ਫਸਲ ਸਰਕਾਰ ਲੈਣੋਂ ਬੰਦ ਕਰ ਦੇਗੀ, ਸਾਨੂੰ MSP ਦਾ ਕੋਈ ਲਾਭ ਨਹੀਂ ਹੋਣਾ। ਜਿਵੇਂ ਅੱਜ ਵੇਖ ਲਓ ਬਾਜ਼ਾਰ ਦੇ ਵਿੱਚ ਮੱਕੀ, ਜਿਹਦਾ MSP 1850 ਏ, ਪਰ ਵਿਕ ਰਹੀ ਏ 700 ਤੋਂ ਲੈ ਕੇ 1100 ਰੁਪਈਆ, ਸਰਕਾਰ ਦਾ ਕੋਈ ਧਿਆਨ ਨਹੀਂ ਵੀ ਉਹ MSP 'ਤੇ ਕਿਉਂ ਨਹੀਂ ਵਿਕਦੀ। ਇਵੇਂ ਮੂੰਗੀ ਦਾ 7000 ਰੁਪਈਆ MSP ਏ, ਪਰ ਵਿਕਦੀ 3500 ਨੂੰ ਏ। ਇਸ ਕਰਕੇ ਕਿਸਾਨ ਦਾ ਇਹ ਜੇ MSP ਰਹਿ ਜਾਏਗਾ, ਸਰਕਾਰ ਨੇ ਖਰੀਦਣਾ ਬੰਦ ਕਰ ਦਿੱਤਾ, ਤਾਂ ਅਨਾਜ ਵਿਕਣਾ ਹੀ ਬੰਦ ਹੋ ਜਾਏਗਾ, ਕਿਸਾਨ ਨੂੰ ਬਹੁਤ ਜ਼ਿਆਦਾ ਘਾਟਾ ਪਏਗਾ। ਅਸੀਂ ਬਾਜ਼ਾਰ ਜਾਣ ਕੇ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇ ਹਿੰਦੁਸਤਾਨ ਦਾ ਕਿਸਾਨ, ਜਿਹਨੇ ਦੇਸ਼ ਦਾ ਢਿੱਡ ਭਰਿਆ, ਜੇ ਉਹ ਬਰਬਾਦ ਹੋ ਗਿਆ, ਤਾਂ ਬਾਜ਼ਾਰ ਵੀ ਕਿਸਾਨ ਨਾਲ ਚੱਲਦਾ ਹੈ, ਬਾਜ਼ਾਰ ਆਟੋਮੈਟਿਕ ਹੀ ਬਰਬਾਦ ਹੋ ਜਾਏਗਾ, ਬਾਜ਼ਾਰ ਦੇ ਵਿੱਚ ਵੀ ਕੁਛ ਨਹੀਂ ਰਹਿ ਜਾਣਾ। ਜੇ ਸਾਡੀਆਂ ਜੇਬਾਂ 'ਚ ਪੈਸੇ ਹੀ ਨਾ ਰਹੇ, ਅਸੀਂ ਬਾਜ਼ਾਰ ਕੁਛ ਖਰੀਦਣ ਹੀ ਆਉਣਾ, ਬਾਜ਼ਾਰ ਖਤਮ ਹੋ ਜਾਏਗਾ। ਨਾਲ ਹੀ ਦੂਜਾ ਜਿਹੜਾ ਬਿਜਲੀ ਦਾ 2020 ਐਕਟ ਲੈ ਕੇ ਆਉਣ ਲੱਗੇ ਨੇ, ਸੈਂਟਰ ਸਾਰੀਆਂ ਪਾਵਰਾਂ ਬਿਜਲੀ ਦੀਆਂ ਆਪਦੇ ਕੋਲ ਕਰੂਏ, ਉਹ ਵੱਡੇ ਘਰਾਣਿਆਂ ਨੂੰ ਬਿਜਲੀ ਵੇਚ ਦੇਵੇਗਾ ਸੈਂਟਰ, ਫਿਰ ਉਹਦੇ ਨਾਲ ਆਮ ਲੋਕਾਂ ਨੂੰ ਬਿਜਲੀ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ, ਉਹ ਮਨ ਮਰਜ਼ੀ ਦੇ ਬਿੱਲ ਵਸੂਲਣਗੇ। ਤੀਜਾ ਪੈਟਰੋਲ ਅਤੇ ਡੀਜ਼ਲ, ਅੱਜ ਕਰੋਨਾ ਬਿਮਾਰੀ ਦੀ ਆੜ ਲੈ ਕੇ ਸਰਕਾਰ ਸਾਰੇ ਕੰਮ ਠੱਪ ਹੋਏ ਪਏ ਨੇ, ਪਰ ਡੀਜ਼ਲ ਪੈਟਰੋਲ ਦਾ ਭਾਅ ਬਹੁਤ ਜ਼ਿਆਦਾ ਵਧਾਈ ਜਾਂਦੀ ਹੈ। ਡੀਜ਼ਲ ਜਿਹਨੂੰ ਕਿ ਕਿਸਾਨਾਂ ਨੇ ਆਪਦੀਆਂ ਫਸਲਾਂ ਵਿੱਚ ਬਾਲਣਾ ਸੀ, ਉਹਦਾ ਰੇਟ ਵਧਣ ਕਰਕੇ ਕਿਸਾਨ ਦਾ ਬੜਾ ਵੱਡਾ ਆਰਥਿਕ ਨੁਕਸਾਨ ਹੋ ਰਿਹਾ ਹੈ। ਭਾਅ ਫਸਲ ਦਾ ਵੱਧ ਨਹੀਂ ਰਿਹਾ, ਪਰ ਡੀਜ਼ਲ ਦੀ ਮਾਰ ਇੰਨੀ ਪੈ ਰਹੀ ਹੈ ਕਿ ਅਸੀਂ ਆਪਦੀਆਂ ਫਸਲਾਂ ਉੱਤਾਂ ਵਾਂਗੂ ਪਾਲਣੀਆਂ ਜਿਹੜੀਆਂ ਸੀ ਉਹਨਾਂ ਲਈ ਬੜੇ ਔਖੇ ਹੋ ਗਏ, ਸਾਡੇ ਕੋਲੋਂ ਡੀਜ਼ਲ ਲੈਣ 'ਤੇ ਪੈਸੇ ਹੀ ਨਹੀਂ ਬਚਦੇ ਪਏ। ਇਸ ਕਰਕੇ ਅਸੀਂ ਅੱਜ ਬਾਜ਼ਾਰ ਦੇ ਵਿੱਚ ਅੱਕ ਕੇ ਬੜੇ ਦੁਖੀ ਹਿਰਦੇ ਨਾਲ ਬਾਜ਼ਾਰ ਦੇ ਵਿੱਚ ਆਏ ਹਾਂ, ਬਾਜ਼ਾਰ ਵਾਲੇ ਭਰਾਵਾਂ ਨੂੰ ਦੱਸਣ ਵੀ ਸਾਡਾ ਬੁਰਾ ਹਾਲ, ਜੇ ਸਾਡੇ ਸਿਰ ਤੋਂ ਪਾਣੀ ਲੰਘ ਗਿਆ, ਇਹ ਤਿੰਨੇ ਜਿਹੜੇ ਇਹਨਾਂ ਨੇ ਆਰਡੀਨੈਂਸ ਬਣਾ ਰਹੇ ਨੇ, ਇਹ ਸਾਡੇ ਗਲ ਦੇ ਵਿੱਚ ਇਹਨਾਂ ਫਾਹੇ ਪਾ ਦਿੱਤੇ ਨੇ, ਅਸੀਂ ਰੱਸੇ ਪਾੜੇ ਨੇ ਗਲ 'ਚ,
2007 तो लैके 2018 तक 18,000 किसान खुदकुशी कर गया। किसी सरकार ने नहीं आख्या भी किसानों बारे कुछ सोचो। जो 18,000 किसान ने खुदकुशी की है तो कोई निकी जी गल नहीं गी। इनका की कारण है? किसी किसान ने सरकार ने साड़ी बाह नहीं फड़ी। अज अं दुखी हो गए। बाजारों के भी आपका दुख दर्द दसन आए हैं भी साडा बुरा हाल जे, असी मरन किनारे जे, साडा साथ दिओ, तुसी समझदार लोग जे बाजारा लियो, पर इस जे असी ना रहे तुसी भी बर्बाद हो जाओ। कदे केंद्र तां कदे सूबा सरकार वल्लों लए गए फैसलियां कारण आए दिन किसानां नूं सड़कां ते आउणा पैंदा। केंद्र सरकार दे नवे ऑर्डिनेंसां कारण लगातार किसान सड़कां ते उतर के प्रदर्शन कर रहे ने। इन्ना ही नहीं, इस दा सूबा सरकार भी जम के विरोध कर रही है। हालांकि अकाली दल अपने भाईवाल पार्टी दे फैसले दा स्वागत करदे ऑर्डिनेंसां दी हामी भर रहा है, पर बाकी सारी सियासी पार्टियां दा इस दा विरोध कर रहियां ने। हुण ऑर्डिनेंसां बारे केंद्र वल्लों की फैसला लिया जांदा, इह तां आउण वाला समां ही दस्सेगा। फिरोजपुर तों सुखचैन सिंह दी रिपोर्ट। खबरां दा सिलसिला इदां ही जारी रहेगा। मिलदे इक निक्की जी ब्रेक तों बाद। तंदूरी रेंज, एंजॉय द इंडियन टेस्ट। तंदूरी रेंज, एंजॉय द इंडियन टेस्ट। ब्रेक तो बाद तुहाडा स्वागत है। अमृतसर विखे रेलवे स्टेशन दे नेड़े पानी दी टैंकी ते अपनी मंगां नूं लै के चढ़े पनबस दे ड्राइवर हरजीत सिंह, जो कि लगभग 4 घंटियां तो उपर पुलिस प्रशासन दी मुशक्कत तो बाद भी थल्ले नहीं उतर रहा सी, पर कुछ घंटियां तो बाद परिवारक मैंबरां वल्लों सुलझाउण ते बाद उस नूं पानी दी टैंकी तों सही सलामत थल्ले उतार दिता गया। थल्ले उतरन तो बाद उसने मीडिया के रूबरू होकर दस्या कि वह पनबस में ड्राइवर की नौकरी से सेवावां निभा रहा है, जिसनों तेल चोरी के झूठे इल्जाम के तहत सस्पेंड कर दिया गया, जिस दे रोस वजो वह पानी की टैंकी से चढ़िया। सर हाँ जो ड्राइवर भरा PD 125 हरजीत सिंह, ये 12 तरीक न अपने जलंधर जाने वास्ते बस लै गया ही, तो बस स्टैंड टाइम ना मिलने करके वो गड्डी वापस बस स्टैंड तो डिपू च वापस आ गई, तो गड्डी का तेल जोड़ा 6 लीटर पै 6 लीटर तेल पैन करके मैनेजमेंट ने उन्होंने 6 लीटर तेल की रिकवरी करने की बजाय उन्होंने सस्पेंड करता, फर कर दिता है। तो हालांकि उस गड्डी का जोड़ा डीजल टैंकी का ढक्कन भी टुटा ही, गड्डी 2-4 किलोमीटर चली भी आ, इस करके इस बंदे ने अज ये स्टप चुकया। पहला यूनियन जाके अफसर मिली ही भी ये तुम धक्का किया है, ज्यादा गल है तुम यदि रिकवरी इस बंद पा दो 6 लीटर तेल के पैसे भर दें, पर अफसर ना EME साहब ना GM साहब इस गलते बिल्कुल सहमत नहीं हुए। तो अं तो उन्होंने यूनियन ने तो बुधवार का टाइम दिता है, बुधवार को अं गाड़ी ढेर गलबात करा, उन्ने दिन का ढेर को टाइम आ, तो ये आके बंदा किसी कोई पता नहीं तो आके टेंकी से चढ़ गया। चलो हूँ अफसर ने भरोसा दिता भी तेन बहाल कर दें, तो वह टेंकी तो उतर है ये रूट पर गया ही गड्डी लैके, तो बस स्टैंड सवारी घट होने करके तो वापस डिपू के गड्डी लाया ही, वो ही कि गड्डी के टैंकी तो ढक्कन है नहीं ही, जिदे कारण तेल जोड़ा रुड़ गया, तो तेल 5 लीटर वध पै गया। 5 लीटर की जे अफसर चाहते तो रिकवरी भी पा सकते, इनू रिकवरी पा के मामले में शांत कर सकते। अं सवेर के उन्होंने कोल 3 घंटे अं इस गलते उन्होंने वो GM के नाल EME ने विचार की आ कि 5 लीटर का मसला आ, आप ये इन रिकवरी पा के तो यदा मामला जोड़ा शांत कर दिए, पर साड़ी GM ने वर्क उन्हें EME ने कोई नहीं मनी। अं नोट्स दिता ही बुधवार का भी, बुधवार तो बाद जे साडा कोई मसला हल ना होया तो अं अगला जोड़ा संघर्ष है वह करा, पर इन्हें हरजीत सिंह ने सानू बिना दसे उतों आ गया आ, तो इन्हें ये कदम चुक लिया आ टेंकी से चढ़न का, क्योंकि जोड़ा महंगाई के दौर के 10-12 हज़ार तनखा ना कुछ नहीं बनता। ये जगतार सिंह हरजीत सिंह नाँ का पंजाब रोड ड्राइवर से टेंकी से चढ़िया सी, यदा एलीगेशन है कि मैंने नजायज तौर पर GM वालों सस्पेंड किया गया, तो हूँ यूनियन के रोडवे के जो अफसर आए हैं उन्होंने बहाल करने का भरोसा देकर थले उतारिया। गुरदासपुर के पुलिस थाना धारीवाल ने गश्त दौरान एक पुलिस कॉन्सटेबल तो 3 लाख ML देसी शराब बरामद की। इस ही फोर्ड फीगो गड्डी 2 नौजवान सवार सन,
जिन्हां विच्चों एक पुलिस कॉन्सटेबल गुरदासपुर की पुलिस लाइन में तैनात है। तारीवाल पुलिस ने नाजायज़ शराब नू कब्जे में लैके दोनों नू गिरफ्तार कर लिया। दोनों आरोपियों नू कोर्ट में पेश कर दो दिन का रिमांड हासिल किया गया अते अगे दी पुछगिछ शुरू कर दी गई है। कल मेरी पुलिस पार्टी दे विच राजकुमार लीड कर रहा सी, गश्त करता होया जदों पसनावाल साइड नू गया आ ते उत्थों एक कार PB06T2178 फोर्ड फिगो जिहड़ी आ अगों आउंदी इहनां नू दिखाई दित्ती है ते जकदम इहनां ने गड्डी ना मोड़न दी कोशिश कीती पिछे नू, फिर पुलिस पार्टी ने पिछा करके उहनू रोक के ते उहनां दा नाम पता मतलब पुछिया। जबकि जिहड़ा ड्राइवर सीगा उहदे विच उहने एक कॉन्सटेबल की यूनीफॉर्म पाई हुई सी जिसका नाम मनदीप सिंह सानो प्रीतम सिंह पिंड गुणिया ते जिसका बैल्ट नंबर 18 वा जिला गुरदासपुर के नाल वो संबंधित हैगा, जिहड़ी ड्यूटी पुलिस लाइन गुरदासपुर होनी उन्हें दसी है। तो उहदे नाल एक जिहड़ा लड़का सीगा रमन कुमार पुत्र कमल कुमार वासी जौड़ा छतरा जो सांसी बरादरी नाल संबंध रखता वा मालूम होया तो वो जदों गड्डी दी सर्च की है तो उन्होंने जी करीब 9 कैन जिहड़े शराब नजायज़ जिहड़ी बरामद हुई है जो आपां कब्जा पुलिस विच लै के ते मुकदमा दर्ज करके तफ्तीश शुरू की गई है। तो ये वख वख पहलुओं देख रहे हैं भी जिहड़ा कॉन्सटेबल आ ये मतलब यूनिफॉर्म विच जा के ते वो एक नशे की जिहड़ी तस्करी कर रहा वा उहदे संबंध में जिहड़ा अज्ज असीं कोर्ट विच पेश करके उहदा जिहड़ा रिमांड हासिल किया पुछगिछ कर रहे हैं भी ये जिहड़ियां तारां नाल किते किते नाल जुड़ियां हुई ने। तो बाकी जो भी तत् सामने आएंगे वो मुताबिक जी तफ्तीश अमल च लिया जाऊगी। तो ये संबंध में जी मानयोग SSP साहब बहादुर उन्होंने जोड़ा वा लिख के भेज दिता गया है। ये जोड़ा नशे के खिलाफ मुहिम है मानयोग SSP साहब दानू सख्त हदायत ने कि ताे एरिए कोई भी नशा जोड़ा वो ना विकना चाहिए तो ना ही वो जी कसीद होना चाहिए। इस मुहिम के जोड़ा ये आप जी कार्रवाई करके ਅਤੇ ਵੱਡੀ ਮਾਤਰਾ ਵਿੱਚ ਕਰੀਬ 400 ਬੋਤਲ ਸ਼ਰਾਬ ਨਜਾਇਜ਼ ਜਿਹੜੀ ਆ ਉਹ ਬਰਾਮਦ ਕੀਤੀ ਆ ਅਤੇ ਅੱਗੋਂ ਤਫਤੀਸ਼। ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਪਿੰਡ ਗਾਦੜੀਵਾਲਾ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਤਲਾਕਸ਼ੁਦ ਮਹਿਲਾ ਦਾ ਭੇਤ ਭਰੇ ਹਾਲਤ ਵਿੱਚ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ। ਉੱਥੇ ਮੌਕੇ ਤੋਂ ਮੇਰੀ ਜਾਣਕਾਰੀ ਮੁਤਾਬਕ ਮ੍ਰਿਤਕਾ ਮਨਜਿੰਦਰ ਕੌਰ ਧੀ ਜਸਵਿੰਦਰ ਸਿੰਘ ਨਿਵਾਸੀ ਜ਼ੀਰਾ ਜੋ ਕਿ ਪਿੰਡ ਗਾਦੜੀਵਾਲਾ ਦੇ ਗਗਨਦੀਪ ਸਿੰਘ ਦੇ ਨਾਲ ਵਿਆਹੀ ਹੋਈ ਸੀ। ਗਗਨਦੀਪ ਸਿੰਘ ਦੇ ਨਾਲ ਕਰੀਬ 3 ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ ਅਤੇ ਹੁਣ ਉਹ ਆਪਣੇ ਪੇਕੇ ਘਰ ਜ਼ੀਰਾ ਵਿੱਚ ਰਹਿ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਕੌਰ ਦਾ ਇਹ ਦੂਜਾ ਵਿਆਹ ਸੀ। ਇਹ ਜਿਸ ਵਿਅਕਤੀ ਦੇ ਨਾਲ ਉਸਦਾ ਪਹਿਲਾ ਵਿਆਹ ਹੋਇਆ ਸੀ ਉਸਦੇ ਨਾਲ ਵੀ ਮਨਜਿੰਦਰ ਕੌਰ ਦਾ ਤਲਾਕ ਹੋ ਚੁੱਕਿਆ ਸੀ। ਮ੍ਰਿਤਕਾ ਇੱਕ ਫਾਈਨਾਂਸ ਕੰਪਨੀ ਵਿੱਚ ਨੌਕਰੀ ਕਰਦੀ ਸੀ। ਮੌਕੇ ਉੱਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਮੇਰੇ ਲੜਕੇ ਰੇਲੀ ਫੈਂਸ ਦੇ ਲੱਗੇ ਹੋਏ ਸੀ ਕੰਮ ਕਰਦੇ, 6000 ਰੁਪਇਆ ਤਨਖਾਹ ਲੈਂਦੇ ਸੀ ਤੇ ਇਹਦੀ ਪਹਿਲਾਂ ਕੈਰੇ ਨਾਲ ਕੋਰਟ ਮੈਰਿਜ ਹੋਈ ਸੀ ਇਸ ਲੜਕੇ ਨਾਲ ਤੇ 2-2.5 ਸਾਲ ਨਾਲ ਘਰੇ ਰਹੀ ਆ। ਉਸ ਤੋਂ ਬਾਅਦ ਕੁੜੀ ਕਹਿੰਦੀ ਵੀ ਮੈਂ ਨਹੀਂ ਰਹਿਣਾ ਚਾਹੁੰਦੀ, ਆਪਣੇ ਘਰੇ ਆ ਗਈ ਆ, ਅਸੀਂ ਰੱਖ ਲਿਆ, ਚਲੋ ਸਾਡੀ ਧੀ ਹੈਗੀ ਆ। ਉਸ ਤੋਂ ਬਾਅਦ 2-2.5 ਸਾਲ ਤੋਂ ਬਾਅਦ ਸਾਲ ਹੋ ਗਿਆ ਸਾਡੇ ਘਰੇ ਆਈ ਨੂੰ, ਕੋਈ ਗੱਲਬਾਤ ਨਹੀਂ ਹੋਈ, ਕੁਛ ਨਹੀਂ ਹੋਇਆ। ਅੱਜ ਸਵੇਰੇ 9:30 ਛੱਡ ਕੇ ਜਾਂਦੀ ਆ। ਉਸ ਤੋਂ ਬਾਅਦ ਅਸੀਂ ਮਤਲਬ ਕਿ ਸਾਨੂੰ ਉੱਧਰੋਂ ਫੋਨ ਆਇਆ ਵੀ 2-2.5 ਘੰਟੇ ਅੱਗੇ ਕੁੜੀ ਗਾਇਬ ਆ। ਅਸੀਂ ਸਾਰੇ ਜ਼ੀਰੇ 'ਚ ਦੇਖਿਆ ਕਿ ਤਾਂ ਸਾਨੂੰ ਕੁੜੀ ਨਹੀਂ ਲੱਭੀ। ਅਸੀਂ ਆਖਿਆ ਵੀ ਕਿਤੇ ਗਗਨ ਨੇ ਕੋਈ ਫਿਰ ਨਾ ਜਾਲ ਜੂਲ ਫਸਾ ਲਿਆ ਹੋਵੇ। ਅਸੀਂ ਉਹਨੂੰ ਚੱਕ ਕੇ ਫਿਰ ਪਿੰਡ 'ਚ ਗੇੜੇ ਮਾਰੇ। ਇੱਕ ਬੰਦੇ ਕੋਲ ਮੈਂ ਪੁੱਛਿਆ, ਸਾਰੇ ਘਰਾਂ 'ਚ ਪਤਾ ਕੀਤਾ ਉਹਨਾਂ ਦੇ ਜਿਹੜੇ ਪੁਰਾਣੇ ਘਰ ਨੇ, ਉਹ ਕਹਿੰਦੇ ਕੁੜੀ ਇਸ ਪਿੰਡ 'ਚ ਆਈ ਆ। ਜਦੋਂ ਆਈ ਸਾਡਾ ਯਕੀਨ ਹੋਰ ਵੱਧ ਗਿਆ, ਵਧਣ ਕਰਕੇ ਅਸੀਂ ਫਿਰ ਆਣ ਕੇ ਘਰ ਲੱਭਿਆ, ਬੜੀ ਮੁਸ਼ਕਲ ਨਾਲ ਘਰ ਲੱਭਿਆ। ਘਰ ਦੇਖ ਕੇ ਬੂਹੇ ਬੰਦ ਸੀ, ਮੈਂ ਬੂਹਾ ਖੋਲਿਆ, ਫਿਰ ਮੈਂ ਕਿਹਾ ਚਲੋ ਕੁੜੀ ਇਹ ਹੋ ਗਈ, ਘਰੇ ਵੇਖ ਲੈਣਾ ਜੋ ਹੋਈ ਤਾਂ। ਅਤੇ ਨਿਗਾਹ ਮਾਰਨ ਵਾਲੇ ਮੁੰਡਾ ਆਇਆ ਤੇ ਵੇਖ ਤਾਂ ਨਿਗਾਹ ਮਾਰਨ ਦਾ ਕੀ ਡਰ ਆ। ਅਤੇ ਮੈਂ ਮਾੜਾ ਜਿਹਾ ਬੂਹਾ ਖੋਲਿਆ ਅਤੇ ਕੁੜੀ ਲੰਬੇ ਪਈ, ਮੈਂ ਕਿਹਾ ਚਲੋ ਕੁੜੀ ਬੇਹੋਸ਼ ਹੋ ਗਈ। ਮੈਂ ਉਹਨੂੰ ਚੱਕ ਕੇ ਭੱਜ ਕੇ ਹੱਥ ਪਾਇਆ, ਮੇਰੀ ਧੀਏ ਉੱਠ ਅਤੇ ਕੁੜੀ ਬਰਫ਼ 'ਚ ਲੱਗੀ ਪਈ। ਅਤੇ ਮੈਂ ਨਾ ਬੰਦੇ ਮੇਰੇ ਨਾਲ ਉਹਨਾਂ ਨੂੰ ਆਵਾਜ਼ ਫੋਨ ਕਰਕੇ ਸੱਦਿਆ ਮੈਂ ਅਤੇ ਉਹਨਾਂ ਨੂੰ ਕਿਹਾ ਵੀ ਆਹ ਵੇਖੋ ਕੀ ਗੱਲ ਆ ਅਤੇ ਆਪਾਂ ਨੂੰ ਹਸਪਤਾਲ ਲੈ ਚੱਲੀਏ। ਉਹ ਕਹਿੰਦੇ ਕੁੜੀ ਵਿੱਚ ਕੁਛ ਨਹੀਂ ਹੈਗਾ, ਵੀ ਕੁੜੀ ਵਿੱਚ ਕੁਛ ਨਹੀਂ ਹੈਗਾ, ਇਹਨੂੰ ਤਾਂ ਸਿਰਫ ਥਾਣੇ SHO ਨੂੰ ਤਲਾ ਦਿਓ, ਥਾਣੇ ਤਲਾ ਦਿਓ, ਫਿਰ ਇਹ ਕੁੜੀ ਦਾ ਆਪਾਂ ਕੋਈ ਕੁਛ ਨਹੀਂ ਕਰ ਸਕਦੇ। ਫਿਰ ਅਸੀਂ ਥਾਣੇ ਤਲਾ ਦਿੱਤੀ, ਫਿਰ ਪੁਲਿਸ ਤੁਹਾਨੂੰ ਕੀ ਲੱਗਦਾ ਕਤਲ ਮੁੰਡੇ ਨੇ ਕੀਤਾ? ਹਾਂਜੀ, ਮੁੰਡੇ ਦਾ ਇੱਕ ਮੁੰਡੇ ਦਾ ਚਾਚਾ ਜੀ, ਉਹਦੀ ਕੈਂਚੀ ਨਾਲ ਮੌਜੂਦ ਸਾਨੂੰ ਮਿਲੇ ਆ। ਲਾਕਡਾਊਨ ਕਾਰਨ ਅੱਜ ਹਰ ਕਿਸੇ ਦਾ ਜੀਵਨ ਮੁਸ਼ਕਲਾਂ 'ਚ ਬੀਤ ਰਿਹਾ ਹੈ।
ਅਜਿਹੇ ਹਾਲਾਤਾਂ ਵਿੱਚ ਵਿਆਹ ਕਰਨਾ ਹਰ ਕਿਸੇ ਲਈ ਮੁਸ਼ਕਲ ਹੈ। ਇਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮੁੱਲਾ ਬਹਿਰਾਮ ਵਿੱਚ ਇੱਕ ਗਰੀਬ ਪਰਿਵਾਰ ਲਈ ਸਮਾਜ ਸੇਵੀ ਸੰਸਥਾ ਗੁਰੂ ਫਤਿਹ ਵੈਲਫੇਅਰ ਸੁਸਾਇਟੀ ਦੀ ਫਾਊਂਡਰ ਡਾਕਟਰ ਗੁਰਪ੍ਰੀਤ ਕੌਰ ਅਤੇ ਪੰਜਾਬ ਪੁਲਿਸ ਦੇ ASI ਦਲਜੀਤ ਸਿੰਘ ਮਸੀਹਾ ਬਣ ਅੱਗੇ ਆਏ ਨੇ। ਦਰਅਸਲ ਸਮਾਜ ਸੇਵੀ ਗਰੀਬ ਪਰਿਵਾਰ ਦੀ ਲੜਕੀ ਦੇ ਵਿਆਹ ਵਿੱਚ ਉਸਦਾ ਨਾਨਕਾ ਪਰਿਵਾਰ ਬਣ ਕੇ ਸ਼ਾਮਲ ਹੋਏ। ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਤੰਦੂਰੀ ਰੇਂਜ, ਇੰਜੋਏ ਦੀ ਇੰਡੀਅਨ ਟੇਸਟ।